प्राइज द लॉर्ड सब नु जैम सिटी जैम सिटी जैम सिटी जैम सिटी। हां जी पताकवाल जी, आपा पिछे स्टडीयां कीतीयां सगियां, आपा बुक ऑफ रेवलेशन दी कर रहे हैगे आ, 21 दी 22वीं आयत आपा कर रहे हुण फिर दोबारा देखदे हैगे आ, उस नु पढ़दे हैगे आ जी। ओदे विच आपा इही पिछे स्टडीयां कीतीयां सगियां जिहड़ा मूसा दा टैबरनैकल तंबू और जिहड़ा सोलेमन टैंपल जां हैकल जां मंदर है ना, उन्हां दे विच दोनों विच की फर्क सगा हां जी। ओह आपां ओह आपां अग्गे स्टडीयां दी काफी कर चुके हैगे कले कले दी डिटेल दे विच जी, ते ओह फर्क देखण दे लई समझण दे लई हुण आपां अग्गे जी बाई आयत शुरू करिए जी, पढ़ टू दी पॉइंट फिर चलिए। हां ओह देखदे आयत बाय आयत चलदे की लिखिया ना। अच्छा जी, प्रकाश की पोथी मुकाशवा बुक ऑफ रेवलेशन 21:22 इस तरह है, मैं उस वेले कोई हैकल ना वेखी क्यों जो प्रभु परमेश्वर सर्वशक्तिमान अते लेला ओ ही हैकल है। हालेलुया। हैकल हैकल मतलब टेंपल मंदिर नहीं देखा। हाँ जी जी, हाँ जी ठीक है। हाँ जी, मतलब नए यरूशलम दे विच हाँ कोई टेंपल नहीं देखी। कौन कह रहा है? यूहन्ना, जिन्हों दस्या जा रहा है। अच्छा, जिवें कि असी एक गल देखी सी कि हजार साल बादशाही जिहड़ी खुदावंद यीशु मसीह दे या उहदा दुल्हन ते पुराने नेम भी विच शामिल ने, ते दूत आण के एक हज़ार साल मनीलियम की गल हो रही है। सो उहदे विच असीं ये देखिया सी कि हज़ार साल बादशाही जदों शुरू होण तो पहले आर्मागेडन की एक जंग का जिक्र देख रहे हैं, आर्मगेडन की जंग का, ठीक है। और वो ये होएगी कि जिहड़ियां बहुत कौमां ठीक है आणगियां वो इसराइल खुदा दे इसराइल के खिलाफ जंग करेंगे, जिदा जिक्र जबूर साम्स भजन 83 विच भी है, हिस्कीएल 38-39 दे विच भी इन्हां कौमां का जिक्र है। अच्छा, हुण ये देखो कि हज़ार साल बादशाही तो पहले आन तो पहले असी ये देखने हैं कि एक हुण हैकल तो है ही कोई नहीं, असी हुणे ही वेट कर रहे हैं। हुण ये वे कि यीशु दा विरोधी एंटी क्राइस्ट मुखालफे मसीह जदों इस पिक्चर इस दुनिया च आएगा तो पहली चीज़ सानू ये पता लगेगी कि हैकल यहूदियां दी बढ़नी शुरू होगी, यानी समझ जाओगे कि एंटी क्राइस्ट या यीशु दा विरोधी आ गया। अच्छा, ये हैकल बन जाएगी ते उदे बाद 3.5 सालां दे एंड विच असी देखांगे कि ये जड़ा भैड़ी गंदी त्रिएक कट यानी शैतान झूठा नबी ते यीशु दा विरोधी ये डर्टी ट्रिनिटी नू कहिंदा गंदी तस्वीर ये फिर अपना डेरा जदों हैकल बन जाएगी, जिदे प्रभु यीशु मसीह ने वेख्या है कि जदों तुसी उस कानूनी ते अशुद्ध चीज़ नू उस पवित्र थां ते खड़े होए वेखो ते समझ जाना है एंड टाइम्स दी दस्सदा सी। सो ये होएगा ये जी कि जदों हज़ार साल बादशाही तो पहले ए जिन्हों ट्रिबुलेशन ग्रेट ट्रिबुलेशन की कहें मुसीबतों के बड़ी मुसीबतों का दौर जरा कि एंटी क्राइस्ट को 7 साल तकरीबन दिते जाएंगे जदों हैकल बन जाएगी तो आर्मागेडन की जंग शुरू होएगी। और ये हैकल तुम्हें पता है पहली हैकल सुलेमान ने बनाई ठीक है, उदे वेच फिर वो देग दिती गई तुर्कियां दे दौर उदे बाद फिर हेरोदीस दे दौरे च हैकल बनाई गई है, सुलेमान ने बनाई हेरोदीस दे दौरे च बनी और जिहड़ी हेरोदीस दे दौरे च बनी हैकल सी वो 70 AD दे विच एक रोमन जरनैल सी टाइटस उन्हें डेग दिती जिहड़ी अज तक नहीं गई उत्थे, सिर्फ एक वेलिंग वॉल
जिदे चो दुआवां करदे ने कि असी तेरा जलाल तेज खो बैठे हाँ, है ना, जूस को। लेकिन वही उस जगह हूँ एंटी क्राइस्ट एक हैकल खड़ी करेगा, ठीक है, जो ही वो तैयार हो जाएगी अपना वर्शिप कर रहे होंगे, वो आके इत्थे अपने वर्शिप करानी शुरू कर देगा, उन्होंने सारी जी वर्शिप है उन्होंने खत्म कर देगा। और फिर उतों अगे ग्रेट ट्रिबुलेशन, बड़ी मुसीबत आना चाहिए। सो फिर ये आर्मागेडन दे विच असी देख रहे हैं कि फौजा आनगियां, वो सारा असी स्टडीज कीतियां ने, ते इस हैकल नूं ही देख लेंगे जिहड़े एंटी क्राइस्ट बनाएगा। हुण जदों प्रभु यीशु मसीह हज़ार साल बादशाही च उहदा चर्च उहदी दुल्हन पवित्र दूत आणगे, ते इह आर्मागेडन जंग दे दौरान इह ढह जाणी, इह ढह जाणी है। फिर खुदावंद यीशु मसीह जदों माउंट ऑफ ऑलिव या ऑलिव जैतून दे पहाड़ ते आणगे, उत्थे फिर तुहानू पता है अगला वाकया कि ये सारे जड़े ने ये दुश्मनों नू खत्म करेगा, और फिर खत्म कर लेगा। उदे बाद हज़ार साल बादशाही शुरू हो जानी बल जी, हज़ार साल बादशाही जो शुरू होएगी तो उत्थे ते हैकल होनी नहीं। खुदावंद यीशु मसीह ज़करायाह 6:12-13 आयत के मुताबिक वो हैकल दोबारा बनवा देगा। हालेलुया। अच्छा, हुण जिथे फिर ज्यूज कुरबानियां दा सिस्टम ते उन्हां दी जिहड़ियां आबादतां वर्शिप्स शुरू हो जाणगियां, जिंज असीं बड़े क्लीयर कीता है कि हज़ार साल बादशाही दे विच ये जिहड़ियां की होणगियां जी, कुरबानियां होणगियां ते आबादात होणगियां, इसलिए नहीं होणगियां कि गुनाहां दी माफ़ी दे लई, इसलिए होणगियां कि चेते कराणगियां कि असीं साडे लई खुदावंद ने की कीता। हुण देखो ना, वो कुरबानियां जड़ी बकरियां बछड़ियां दियां सन, वो यीशु ते के वो असली ले लाए गए। यूहन्ना बपतिस्मा देने वाला कहता दो चेले खड़ोते सन, तो वो कहता उधरों प्रभु यीशु गुजरे सन, कहते ना वो परमेश्वर का ले लाया जड़ा दुनिया के पाप चुकी लाई जाता है। सो उदी याद ये कुरबानियां होनगियां, हाँ जी। तो ये जिमें कि रेवलेशन 21:22 बयान करती है कि यरूशलम बेच कोई हैकल नहीं होगी, ए वाली वर्स असल ये भी असी स्टडी किया कि प्रभु यीशु मसीह जदों माउंट ऑफ ऑलिव ते आणगे ते एक बहुत बड़ा जलजला आएगा। ये सब दोबारा हज़ार साल बादशाही लिए यरूशलम तैयार हो जाएगा जड़ा होण दा वे। हुण जड़ा नया यरूशलम आसमान तो उतरेगा, तो ये हज़ार साल बादशाही जड़ी है ये जड़ा यरूशलम होएगा वो उदा हिस्सा बन जाएगा जड़ा यीशु मसीह ने बनाना है खुद। हाँ, वो जदों नया यरूशलम उतरेगा ये खत्म नहीं हो जाएगा, बल्कि ये भी उदा नए यरूशलम का एक हिस्सा बन जाएगा, ये भी उस नए यरूशलम में होएगा। जो यीशु ने बनाना है अपने अपने जो अपने दोबारा बनाना है जो हैकल बनानी है, हैकल बनानी है ना, हैकल बनानी है या मंदिर बनाना टैंपल बनाना है जी, तो उत्थे वो यह होगा जो जहा मतलब अपने सुलेमान ने बनाया सका। बिल्कुल, क्योंकि क्योंकि मतलब वो यहोजा ही होगा, क्योंकि ये नक्शा जड़ा सी प्लैन खुदा ने तंबू ले भी मूसा नू पहाड़ उत्ते दिखाया सी प्लैन, और ये ही जड़ा है दाऊद नू ते सुलेमान नू खुदा ने गाइड किया, ठीक है, गाइड किया कि तुसी हुण हैकल बनानी कि ये जड़ा मूसा ने है जी ये तंबू है वो हैकल है। हाँ, मूसे वाला तंबू। हाँ जी, सो उहदा भी डिजाइन जिहड़ा है असीं ऑलरेडी स्टडी कर चुके हैं कि उहदे च की सी। सो इहदे विच हुण इह होएगा कि वह हैकल बना लेगा खुदावंद यीशु मसीह, ये पूरी जगह टिब्बे टाबे बिल्कुल नवे हो जाणगे जिहड़ा हुण तुसीं यरूशलम या ये सारा देख रहे हो, टोटल तब्दील हो जाएगा यीशु दी हज़ार साल बादशाही च। ते असीं ये देख रहे हैं कि इहदे विच फिर इस वर्ष कहते कोई हैकल नहीं,
एक थोड़ा जहा इस वर्ष में अगर असं ये कही हैकल नहीं तो ये खुदा यसु मसीह रेवलेशन 3:12 च कह रहे हैं ये पढ़ना पड़ेगा हूँ इतने ये मतलब नहीं कि नए यरूशलम दे विच हैकल नहीं गी लेकिन वो हैकल है जिहड़ी यसू ने बनानी है ए थोड़े अच्छा वो फिर नवे यरूशलम दा जिहड़ी यसू ने बनानी वो हैकल ही नवे यरूशलम दा हिस्सा बन हिस्सा होई जिहड़ा उपर यरूशलम होना ओहदे विच ओ इहदे नाल आ के टिक जाए ओहदे विच अच्छा जिहड़ा उपर आउणा ओहदे विच नहीं होएगी हाँ पर जिहड़ा यसू ने हजार साल बादशाह विच बनानी आ ओ ओहदा हिस्सा बन जाए हिस्सा बन जाएगी ओके लेकिन वो हैकल इस दे अंदर नहीं होगी जिहड़ा साइज़ दा दस्या दा है तुहानू पता है असी नए यरूशलम दा साइज़ भी है क्यूबिकल है हाँ जी है ना लंबाई चौड़ाई ऊंचाई एक जी ओहदे विच नहीं होएगी लेकिन बाहर होएगी ना अच्छा जिहड़ा कि वह सारा यरूशलम कहलाएगा नया यरूशलम ते जिहड़ा यसू दे आण ते यरूशलम तैयार होएगा ए देखो 3:12 इसलिए प्रभु यीशु मसीह कुछ गल कर रहे हैं क्योंकि अगर असं यही समझिए उत्थे हैकल ही नहीं होनी इस ये बड़ा अच्छा तुसी क्लीयर करते जायो अच्छा ये वर्स पढ़ दे हाँ जी प्रकाश जी पोथी पोथी मुकाशवा बुक ऑफ रेवलेशन 3:12 दे विच इस तरह लिखा है जेड़ा जितन वाला है मैं उसनू अपने परमेश्वर दी हैकल विच एक थाम बनावांगा उथे कहिंदा परमेश्वर दे हां थाम बनावांगा ते ओ फिर कदे बाहर ना जावेगा मैं अपने परमेश्वर दे नाम अते अपने परमेश्वर दी नगरी नवें यरूशलम दा नाम जिहड़ी परमेश्वर वल्लों स्वर्ग विच उतरदी है ਅਤੇ ਆਪਣੇ ਨਵੇਂ ਨਾਂ ਉਸ ਉੱਤੇ ਲਿਖਾਵਾਂਗਾ ਜੀ ਹਾਂਜੀ ਜਿਹੜਾ ਜਿੱਤਣ ਵਾਲਾ ਹੈ ਮੈਂ ਉਸਨੂੰ ਆਪਣੇ ਪਰਮੇਸ਼ਰ ਦੀ ਹੈਕਲ ਵਿੱਚ ਇੱਕ ਥਾਂ ਬਣਾਵਾਂਗਾ ਅਤੇ ਫਿਰ ਕਦੇ ਬਾਹਰ ਨਾ ਜਾਵੇਗਾ ਠੀਕ ਹੈ ਹਾਂਜੀ ਇਹ ਓਕੇ ਕਦੇ ਬਾਹਰ ਨਹੀਂ ਜਾਵੇਗਾ ਕਿੱਥੋਂ ਬਾਹਰ ਨਹੀਂ ਜਾਵੇਗਾ ਆਪਣੇ ਪਰਮੇਸ਼ਰ ਦਾ ਨਾਮ ਅਤੇ ਆਪਣੇ ਪਰਮੇਸ਼ਰ ਦੀ ਨਗਰੀ ਨਵੇਂ ਯਰੂਸ਼ਲਮ ਦਾ ਨਾਂ ਜਿਹੜੀ ਪਰਮੇਸ਼ਰ ਵੱਲੋਂ ਸਵਰਗ ਵਿੱਚ ਉਤਰੀ ਹੈ ਅਤੇ ਆਪਣੇ ਨਵੇਂ ਨਾਮ ਉਸ ਉੱਤੇ ਲਗਾਵਾਂਗਾ ਇਹ ਤਾਂ ਇੱਥੋਂ ਤਾਂ ਇੱਦਾਂ ਨਹੀਂ ਲੱਗਦਾ ਜੀ ਇਹ ਜਿਹੜੀ ਹੈਕਲ ਹੈ ਉਹ ਨਵੇਂ ਜਰਸਮ ਦੇ ਅੰਦਰ ਹੋਏਗੀ ਅੱਛਾ ਇੱਦਾਂ ਇੱਦਾਂ ਤਾਂ ਨਹੀਂ ਲੱਗਦਾ ਹੈ ਚਲੋ ਫਿਰ ਵਰਸਸ ਲਿਖ ਲਓ ਹਾਂਜੀ ਵੈਰੀ ਗੁੱਡ ਹਾਂਜੀ ਇੱਕ ਤਾਂ ਇਹ ਸੀ ਕਿ ਰੈਵਲੇਸ਼ਨ ਚੈਪਟਰ 3:12 ਹਾਂਜੀ ਰੈਵਲੇਸ਼ਨ 7:15 ਰੈਵਲੇਸ਼ਨ 11:19 ਰੈਵਲੇਸ਼ਨ 14:15-17 ਅਤੇ ਰੈਵਲੇਸ਼ਨ 15:1-8 ਹਾਂਜੀ ਅਤੇ ਰੈਵਲੇਸ਼ਨ 16:1-17 ਆਏ 17 ਆਏ ਇਹ ਜਿਹੜੀਆਂ ਦੱਸਦੀਆਂ ਨੇ ਜਿਸ ਤਰ੍ਹਾਂ ਹੁਣੇ ਹੀ ਤੁਸੀਂ ਪੜ੍ਹਿਆ ਕਿ ਜੇ ਵਰਸ ਜਿਹੜੀ ਅਸੀਂ ਸ਼ੁਰੂ ਕੀਤੀ ਹੈ 21:22 ਜੇ ਉੱਥੇ ਹੈ ਕਹੀ ਨਹੀਂ ਤਾਂ ਖੁਦਾਵੰਦ ਯਿਸੂ ਮਸੀਹ ਕੁਛ ਇਹਨਾਂ ਵਰਸੇ ਜੀ ਕਹਿ ਰਹੇ ਨੇ ਹੈਕਲ ਹੈ ਬਿਲਕੁਲ ਲਿਖਿਆ ਕਿਹੜੀ ਹੈ ਉਹ ਹੀ ਹੈ ਜਿਹੜੀ ਯਿਸੂ ਮਸੀਹ ਬਣਾਏਗਾ ਉਹ ਉਹਦਾ ਹਿੱਸਾ ਹੋਏਗੀ ਇਸ ਲਈ ਬਹੁਤ ਅੱਛਾ ਕੀਤਾ ਮੈਂ ਨਹੀਂ ਕਹਿ ਰਿਹਾ ਬਾਈਬਲ ਸਬੂਤ ਦੇ ਰਹੀ ਹੈ ਸਾਰੀ ਵਰਸੇ ਕਿ ਖੁਦਾ ਇਹ ਇੱਥੇ ਹੋਣੀ ਹੈ ਇਹਦਾ ਇਹ ਮਤਲਬ ਨਹੀਂ ਕਿ ਉਹ ਠੀਕ ਹੈ ਲੇਕਿਨ ਅਗਰ ਆਖੀਏ ਕਿ ਨਯਾ ਯਰੂਸ਼ਲਮ ਵਿੱਚ ਹੈਕਲ ਹੀ ਨਹੀਂ ਗੀ ਤਾਂ ਕਿਉਂ ਖੁਦਾ ਯਿਸੂ ਮਸੀਹ ਕਹਿ ਰਿਹਾ ਕਿ ਮੈਂ ਤੁਹਾਨੂੰ ਉਹਦੇ 'ਚ ਪਿੱਲਰ ਬਣਾਵਾਂਗਾ ਸਤੂਣ ਬਣਾਵਾਂਗਾ ਜਿਹੜਾ ਉਹਦੇ ਵਿੱਚ ਸੋ ਹੈਕਲ ਹੈਗੀ ਆ ਹੈਗੀ ਇਹ ਹੁਣ ਦੇਖਣਾ ਉਹ ਕਿੱਥੇ ਹੈਗੀ ਆ ਹਾਂਜੀ ਬਾਹਰ ਆ ਜਾਂ ਬਾਹਰ ਹੀ ਹੈ ਨਾ ਜਿੱਥੇ ਅੱਛਾ ਉਹ ਜਿਹੜੀ ਹੈ ਨਾ ਇਹ ਵੀ ਕਹਿੰਦਾ ਹੈਗਾ ਉਹ ਨਵੇਂ ਜਰੂਸਲਮ ਦੇ ਵਿੱਚ ਨਹੀਂ ਹੈਗੀ ਹਾਂਜੀ ਅਤੇ ਇੱਥੇ ਹੈਗਾ ਉਹ ਕਹਿੰਦਾ ਹੈਗੀ ਆ ਹਾਂਜੀ ਅਤੇ ਉਹ ਬਾਹਰ ਹੈਗੀ ਹਾਂਜੀ ਹੁਣ ਇਹਦਾ ਮਤਲਬ ਕੀ ਹੈ ਕਿ ਬਰੀਕ ਜਿਹੇ ਮਸਲੇ ਨੇ ਕਿ ਲੋਕ ਅੱਗੇ ਹੈਕਲ ਜਾਂਦੇ ਸਨ ਪਰਮੇਸ਼ਵਰ ਅਤੇ ਪ੍ਰਭੂ ਨੂੰ ਵਿਜ਼ਿਟ ਕਰਨ ਲਈ ਠੀਕ ਹੈ ਹੁਣ ਉਹ ਪ੍ਰਭੂ ਪਿਤਾ ਅਤੇ ਪ੍ਰਭੂ ਯਿਸੂ ਮਸੀਹ ਤ੍ਰਿਏਕ ਪਰਮੇਸ਼ਵਰ ਹਰ ਜਗ੍ਹਾ ਮੌਜੂਦ ਹੋਣਗੇ ਉਹਨਾਂ ਦੇ ਦਰਮਿਆਨ ਜਿੱਥੇ ਵੀ ਉਹ ਜਾਣਗੇ ਠੀਕ ਹੈ ਅਤੇ ਇਹਦੇ ਲਈ ਹਵਾਲੇ ਲਿਖ ਲਓ ਦੇਖੋ ਨਾ ਹੁਣ ਇਹ ਇਹਦੇ ਇੱਕ ਇੱਕ ਵਰਸ ਨੂੰ ਸਟੱਡੀ ਕਰਨਾ ਰੈਵਲੇਸ਼ਨ 21:3-7
22 ਆਇਤ ਰੈਵਲੇਸ਼ਨ ਪ੍ਰਕਾਸ਼ ਦੀ ਪੋਥੀ ਮਕਾਸ਼ਵਾ 21 ਦੀ 3 ਤੋਂ 7 ਤੇ 22 ਆਇਤ ਤੇ ਉਹਦੇ ਬਾਅਦ 22 ਚੈਪਟਰ ਦੀ 3 ਤੋਂ 5 ਠੀਕ ਹੈ ਇਹ ਹੁਣ ਇਹ ਹੋ ਗਿਆ ਬੁੱਕ ਦੀ ਗੱਲ ਕਿ ਇਹ ਜਿਹੜੀਆਂ 5-7 ਵਰਸਿਸ ਨੇ ਅਗਰ ਇਹਨਾਂ ਨੂੰ ਪੜ੍ਹਿਆ ਜਾਏ ਤਾਂ ਹੈਕਲ ਤਾਂ ਹੈਗੀ ਹੈ ਲੇਕਿਨ ਉਸ ਏਰੀਏ ਦੇ ਵਿੱਚ ਇਸ ਨੂੰ ਸਮਝਣ ਦੀ ਗੱਲ ਹੈ ਕਿ ਹੈਕਲ ਇਸ ਲੋਕ ਪਰਮੇਸ਼ਵਰ ਨੂੰ ਮਿਲਣ ਲਈ ਜਾਂਦੇ ਸਨ ਹੁਣ ਉਹ ਆਪਣਾ ਡੇਰਾ ਬੰਦਿਆਂ ਦੇ ਵਿੱਚ ਹੀ ਲਾ ਲਏਗਾ ਜਿੱਥੇ ਵੀ ਉਹ ਹੋਣਗੇ ਇੱਕ ਇੱਕ ਚੀਜ਼ ਹੋਰ ਦੇਖੋ ਇਹ ਅੱਗੇ ਬੜਾ ਇੰਟਰਸਟਿੰਗ ਹੁੰਦਾ ਜਾ ਰਿਹਾ ਉਹ ਇਹ ਜਿਹੜਾ ਨਇਆ ਯਰੂਸ਼ਲਮ ਹੈ ਯਾਨੀ ਜਿਹੜਾ ਉਤਰੇਗਾ ਜਿਹਦਾ ਸਾਈਜ਼ ਅਸੀਂ ਮੈਂ ਫਿਰ ਉਹਦੇ ਜਾਣਾ ਅਤੇ ਟਾਈਮ ਸਾਡਾ ਜ਼ਾਇਆ ਨਹੀਂ ਮਾਫ਼ ਕਰਨਾ ਬਹੁਤ ਲੱਗ ਜਾਣਾ ਸੋ ਨਇਆ ਯਰੂਸ਼ਲਮ ਦੀ ਪਮਾਇਸ਼ ਆਪਾਂ ਦੱਸੀ ਹੈ ਇੰਡੀਆ ਜਿੰਨਾ ਹੈਗਾ ਮੋਟੀ ਜਿਹੀ ਗੱਲ ਇਹ ਪਿਛਲੀ ਸਟੱਡੀਜ਼ ਵਿੱਚ ਅਤੇ ਉਹ ਇੰਡੀਆ ਦੇ ਨਾਲ ਅਤੇ ਜਿਹੜਾ ਹੁਣ ਦਾ ਯਰੂਸ਼ਲਮ ਹੈ ਜਿਹੜਾ ਬੜਾ ਛੋਟਾ ਜਿਹਾ ਹੈ ਇਹ ਇਹ ਰਿਨਿਊ ਹੋ ਜਾਏਗਾ ਇਹ ਵੀ ਉਹਦਾ ਹਿੱਸਾ ਬਣ ਜਾਏਗਾ ਲੇਕਿਨ ਬਾਕੀ ਸਾਰੇ ਲੋਕ ਇਹ ਸੀ ਵੀ ਨਹੀਂ ਰਹਿਣੇ ਓਸ਼ਨ ਵੀ ਨਹੀਂ ਰਹਿਣੇ ਲੇਕਿਨ ਛੋਟੇ ਦਰਿਆ ਹੋਣਗੇ ਲੋਕ ਤਾਂ ਉੱਧਰ ਵੀ ਹੋਣਗੇ ਹੁਣ ਇਹ ਇਹ ਜਗ੍ਹਾ ਆ ਗਈ ਇੱਥੇ ਲੋਕ ਤਾਂ ਆਇਆ ਕਰਨਗੇ ਹੁਣ ਇੱਥੇ ਅੱਗੇ ਦੇਖਦੇ ਹਾਂ ਕਿ ਇਸ ਰੇਂਜ ਦੇ ਵਿੱਚ ਕੋਈ ਰਾਤ ਦਿਨ ਨਹੀਂ ਹੋਣੀ ਬਾਕੀ ਜਗ੍ਹਾ 'ਤੇ ਹੋਣੀ ਹੈ ਸੂਰਜ ਚੰਨ ਸਿਤਾਰੇ ਜਿਹੜੇ ਨੇ ਉਹ ਬਾਕੀ ਜਗ੍ਹਾ ਕੰਮ ਕਰਨਗੇ ਇੱਥੇ ਕਿਉਂਕਿ ਪਰਮੇਸ਼ਵਰ ਏ ਪ੍ਰਭੂ ਯਿਸੂ ਮਸੀਹ ਦਾ ਤੇਜ ਹੀ ਇੰਨਾ ਹੋਣਾ ਕਿ ਉਹਨਾਂ ਦੀ ਰੋਸ਼ਨੀ ਨਹੀਂ ਨਜ਼ਰ ਆਉਣੀ ਲੇਕਿਨ ਬਾਕੀ ਜਗ੍ਹਾ ਰਾਤ ਦਿਨ ਸੂਰਜ ਵਗੈਰਾ ਹੋਣਗੇ ਲੋਕ ਜਿਹੜੇ ਨੇ ਉਹ ਆਉਣਗੇ ਵਿਸ਼ਵਾਸੀ ਬਾਦਸ਼ਾਹ ਆਉਣਗੇ ਇਸ ਦੁਨੀਆਂ 'ਚ ਨਿਜ਼ਾਮ ਚੱਲ ਰਿਹਾ ਹੋਣਾ ਨਾ ਯਾਰ ਲੇਕਿਨ ਬਾਕੀ ਜਗ੍ਹਾ ਬਹੁਤ ਹੀ ਹੋਣੀ ਹੈ ਉਹ ਤਾਂ ਲੋਕ ਪੈਦਾ ਵੀ ਹੁੰਦੇ ਜਾਣਗੇ ਧਰਮੀ ਲੇਕਿਨ ਕੋਈ ਪਾਪੀ ਨਹੀਂ ਹੋਏਗਾ ਇਸ ਸ਼ਹਿਰ ਦੇ ਵਿੱਚ ਕੋਈ ਵੀ ਇਹੋ ਜਿਹੀ ਚੀਜ਼ ਨਹੀਂ ਦਾਖਲ ਜਾਓ ਦਾਖਲ ਹੋਏਗੀ ਜਿਹੜੀ ਪਵਿੱਤਰ ਨਹੀਂ ਹੈ ਸਿਰਫ ਪਵਿੱਤਰ ਜੀ ਲੋਕ ਸੋ ਇਹ ਇੱਕ ਨਕਸ਼ਾ ਜਿਹਾ ਹੈ ਇਹਦੇ ਇਹਦਾ ਅੱਗੇ 23 ਆਇਤ ਤੋਂ ਸ਼ੁਰੂ ਕਰੋ ਫਿਰ ਇਹ ਇਹ ਕੰਟੀਨਿਊ ਕਰਦੇ ਹਾਂ 23 ਵਰਸ ਗੱਲ ਸਮਝ ਗਿਓ ਹਾਂਜੀ ਨਇਆ ਯਰੂਸ਼ਲਮ ਹਜ਼ਾਰ ਸਾਲਾ ਬਾਦਸ਼ਾਹੀ 'ਚ ਯਿਸੂ ਨੇ ਜਿਹੜਾ ਉਹ ਤਿਆਰ ਕਰੇਗਾ ਹੋਏਗਾ ਹੈਕਲ ਵੀ ਬਣੀ ਹੋਏਗੀ ਉਹ ਇਹਦਾ ਹਿੱਸਾ ਕਲਾਏਗੀ ਲੇਕਿਨ ਇਸ ਪਾਰਟ ਦੇ ਵਿੱਚ ਹੈਕਲ ਅੰਦਰ ਨਹੀਂ ਹੋਣੀ ਬਾਹਰ ਅਤੇ ਫਿਰ ਜੇ ਜਿਹੜਾ ਨਵਾਂ ਜਰੂਸਲਮ ਹੈ ਉਹ ਇੰਡੀਆ ਦੇ ਸਾਈਜ਼ ਆਇਆ ਨਾ ਹਾਂ ਅਤੇ ਹੈਕਲ ਉਸ ਇੰਡੀਆ ਦੇ ਸਾਈਜ਼ ਦੇ ਜਰੂਸਲਮ ਤੋਂ ਬਾਹਰ ਹੋਏਗੀ ਜਿਹੜਾ ਨਵਾਂ ਜਿਹੜਾ ਇਹ ਹੁਣ ਤਾਂ ਯਰੂਸਲਮ ਦੁਬਾਰਾ ਬਣ ਜਾਏਗਾ ਯਿਸੂ ਦੀ ਹਜ਼ਾਰ ਸਾਲਾ ਬਾਅਦ ਚੇਂਜ ਉਹ ਕਾਇਮ ਨਹੀਂ ਰਹੇ ਉਹ ਤਾਂ ਫਿਰ ਕਾਫ਼ੀ ਜਿਹੜਾ ਹੁਣ ਦਾ ਜਰੂਸਲਮ ਹੈ ਉਹ ਤੋਂ ਕਾਫ਼ੀ ਦੂਰ ਜਾ ਕੇ ਕਿਤੇ ਹੋਏਗੀ ਨਾਲ ਜੁੜਿਆ ਹੋਏਗਾ ਹੋਏਗਾ ਨਾਲ ਜੁੜਿਆ ਵੀ ਜੇ ਨਵਾਂ ਜਰੂਸਲਮ ਵੀ ਇੰਡੀਆ ਦੇ ਸਾਈਜ਼ ਦਾ ਹੋਣਾ ਹਾਂ ਅਤੇ ਬਾਕੀ ਦੂਰ ਦੂਰ ਤੱਕ ਹੁਣ ਤਾਂ ਤਾਂ ਬੜਾ ਛੋਟਾ ਜਿਹਾ ਉਹ ਤਾਂ ਬਹੁਤ ਛੋਟਾ ਜਿਹਾ ਉਹ ਵਿੱਚ ਹੀ ਉਹਦੇ ਵਿੱਚ ਐਡ ਹੋ ਜਾਏਗਾ ਸੋ ਇਹ ਇੱਕ ਦੇਖਣਾ ਕਿ ਹੈਕਲ ਨਹੀਂ ਤੋਂ ਮੁਰਾਦ ਨਹੀਂ ਕਿ ਨਹੀਂ ਗੀ ਹੋਏਗੀ ਇਹ ਜਿਹੜੀ ਵਰਸਿਸ ਨੇ ਹੁਣ ਦੇਖ ਲਓ ਅੱਗੇ ਅੱਗੇ 23 ਵਰਸ ਦੇਖੋ ਅਤੇ ਹੋਰ ਕਲੀਅਰ ਹੁੰਦਾ ਜਾਏਗਾ ਠੀਕ ਜੀ ਆਪਾਂ ਜਿਹੜੀਆਂ ਆਪਾਂ ਬਾਈਬਲ ਦਾ ਵਰਸ ਸਾਰੀਆਂ ਬੰਦੇ ਜੀ ਨੇ ਦੱਸੀਆਂ ਹੈਗੀਆਂ ਬੰਦਾ ਗਵਾ ਲਿਓ ਆਪਾਂ ਉਹ ਆਪਾਂ ਹੋਰ ਵੀ ਤੁਸੀਂ ਸੁਣਨ ਵਾਲਿਆਂ ਨੂੰ ਕਹਾਂਗੇ ਪੜ੍ਹਨਾ ਪੈਣੀ ਹੈ ਕਰ ਹੋਰ ਇਮਾਨ ਨੂੰ ਮਜ਼ਬੂਤ ਹੋਏਗਾ ਹਾਂਜੀ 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 ਹੁਣ 23 ਅੱਜ ਪੜ੍ਹੀ ਜੀ ਹਾਂਜੀ ਉਸ ਵਿੱਚ ਲਿਖਿਆ ਹੈ ਪ੍ਰਕਾਸ਼ ਦੀ ਪੋਥੀ 21 ਦੀ ਮੁਕਾਸ਼ਵਾ 21 ਦੀ 23 ਦੇ ਵਿੱਚ ਇਸ ਤਰ੍ਹਾਂ ਲਿਖਿਆ ਹੈ ਅਤੇ ਉਸ ਨਗਰੀ ਨੂੰ ਸੂਰਜ ਦੀ ਕੁਝ ਲੋੜ ਨਹੀਂ ਨਾ ਚੰਦਰਮਾ ਦੀ ਕਿ ਉਹ ਉਸ ਉੱਤੇ ਚੰਨ ਚਮਕਣ ਕਿਉਂ ਜੋ ਪਰਮੇਸ਼ਰ ਦੇ ਤੇਜ ਨੇ ਉਸ ਨੂੰ ਚਾਨਣ ਕੀਤਾ ਅਤੇ ਲੀਲਾ ਉਸਦੀ ਜੋਤ ਹੈ ਹਾਲੇਲੂਯਾ ਪ੍ਰਭੂ ਦੇ ਵਚਨ ਦੇ ਪੜ੍ਹੇ ਜਾਣੇ ਅਤੇ ਉਹਦੀ ਬਰਕਤ ਹੋਏ ਹੁਣ ਇੱਥੇ ਇਸ ਸ਼ਹਿਰ ਦੇ ਅੰਦਰ ਜਿਹੜੀ ਰੋਸ਼ਨੀ ਹੋਏਗੀ ਨਾ ਉਹ ਸੂਰਜ ਚੰਨ ਤਾਰਿਆਂ ਤੋਂ ਕਿੰਨੀ ਵੱਧ ਕੇ ਹੋਏਗੀ ਹੁਣ ਗੱਲ ਇਹ ਹੈ ਹਜ਼ਾਰ ਸਾਲਾਂ ਬਾਦਸ਼ਾਹੀ 'ਚ ਇੱਕ ਤੁਸੀਂ ਦੇਖ ਲਓ ਕਿ ਇਹ ਰੋਸ਼ਨੀ ਸੂਰਜ ਚੰਨ ਸਿਤਾਰਿਆਂ ਦੀ 7 ਗੁਣਾ ਵਧਾ ਦਿੱਤੀ ਜਾਏਗੀ ਕਿੱਥੇ ਲਿਖਿਆ ਉਹ ਜ਼ਰੂਰ ਪੜ੍ਹ ਦਿਓ ਯਸਾਇਆ 20:26 ਹੁਣ ਬਲ ਜੀ ਯਸਾਇਆ
30 ਦੀ 26 ਦੇ ਵਿੱਚ ਜੇ ਇਹ ਹੁਣ ਜਿਹੜੇ ਸੂਬੇ ਚੰਨ ਸਤਾਰੇ ਨੇ ਇਹ ਹਜ਼ਾਰ ਸਾਲਾਂ ਬਾਦਸ਼ਾਹੀ 'ਚ ਇੰਨੇ ਹੋਣਗੇ ਤਾਂ ਖੁਦਾ ਦਾ ਤੇਜ ਅਤੇ ਮਸੀਹ ਦਾ ਤੇਜ ਯਾਨੀ ਤ੍ਰਿਏਕ ਪਰਮੇਸ਼ਵਰ ਦਾ ਤੇਜ ਹੀ ਇੰਨਾ ਹੋਣਾ ਹੈ ਕਿ ਇਹ ਤਾਂ ਉਹਦੇ ਅੱਗੇ ਗੱਲ ਹੀ ਕੋਈ ਨਹੀਂ ਹੋਣੀ, ਮੰਦ ਪੜ ਜਾਏਗੀ ਇਹ ਰੋਸ਼ਨੀ ਜੀ ਪੜ ਦੂਜੀ ਜਦੋਂ ਪਲੂਸ ਨੇ ਜਦੋਂ ਯਿਸੂ ਮਸੀਹ ਨੇ ਪਲੂਸ ਨੂੰ ਦਰਸ਼ਨ ਦਿੱਤੇ ਹੈ ਨਾ ਉਹ ਕਹਿੰਦਾ ਇੰਨਾ ਤੇਜ ਸੀਗਾ ਮੈਂ ਇੰਨਾ ਹੋ ਗਿਆ ਸੂਰਜ ਤੋਂ ਵੀ ਜ਼ਿਆਦਾ ਤੇਜ ਸੀਗਾ ਹਾਂਜੀ ਜਦੋਂ ਇੱਥੇ ਜਦੋਂ ਤ੍ਰਿਏਕ ਪਰਮੇਸ਼ਵਰ ਹੋਣਾ ਤੇ ਸੌਲ ਨੂੰ ਕਹਿਣਾ ਸੀ ਮੈਂ ਸਾਊਲ ਜਿਹੜਾ ਸੀ ਹਾਲਾਂ ਪਾਲੂਸ ਨਹੀਂ ਸੀ ਪਾਲੂਸ ਹਾਂ ਸੌਲ ਸਰ ਸਾਊਲ ਸੀ ਲੇਕਿਨ ਉੱਥੋਂ ਹੀ ਉਹ ਬਣ ਗਿਆ ਹਾਂਜੀ ਹਾਂਜੀ ਹਾਲੇ ਵੀ ਬਿਲਕੁਲ ਜੀ ਹਾਲਾਂਕਿ ਸਾਊਲ ਜਦੋਂ ਸਟੇਫਨਸ ਨੂੰ ਮਰਵਾ ਰਿਹਾ ਸੀ ਹਾਂਜੀ ਹਾਂਜੀ ਹੈ ਅਤੇ ਉਦੋਂ ਸਟੇਫਨਸ ਮਰਦਿਆਂ ਮਰਦਿਆਂ ਉਹਨੇ ਕਿਹਾ ਇਹਨਾਂ ਨੂੰ ਮਾਫ਼ ਕਰ ਅਏ ਬਾਪ ਇਹਨਾਂ ਨੂੰ ਮਾਫ਼ ਕਰ ਪਹਿਲੀ ਯਸੂ ਅੱਗੇ ਦੁਆ ਕਰਨ ਡਿਆ ਪਹਿਲੀ ਦੁਆ ਯਸੂ ਅੱਗੇ ਦੇਖੋ ਅਤੇ ਉਦੋਂ ਜਿਹੜਾ ਸਟੇਫਨਸ ਏ ਉਹ ਸਾਊਲ ਨੂੰ ਪਾਲੂਸ ਬਣਾ ਦੇ ਰਿਹਾ ਸੀ ਕਿਉਂਕਿ ਉਹਨੇ ਲੋਕਾਂ ਦੇ ਕੱਪੜੇ ਫੜੇ ਸਨ ਅਤੇ ਉਹਨੇ ਕਿਹਾ ਇਹ ਕਿਹੜਾ ਬੰਦਾ ਹੈ ਜਿਹੜਾ ਮਾਰਨ ਡੇ ਨੇ ਇਹਨੂੰ ਸਟੋਨਿੰਗ ਕਰ ਰਹੇ ਨੇ ਸੰਸਾਰ ਕਰ ਰਹੇ ਨੇ ਸੋ ਸਟੇਫਨਸ ਮਰਦਿਆਂ ਮਰਦਿਆਂ ਸਾਊਲ ਵਿੱਚੋਂ ਪਾਲੂਸ ਨੂੰ ਜਨਮ ਦੇ ਗਿਆ ਹਾਲੇਲੂਯਾ ਯਸਾਇਆ 30:26 ਵਿੱਚ ਕਿ ਹਜ਼ਾਰ ਸਾਲਾਂ ਬਾਦਸ਼ਾਹੀ ਦੇ ਵਿੱਚ ਵੀ ਇੰਨੀ ਰੋਸ਼ਨੀ ਹੋਣੀ ਹੈ ਲੇਕਿਨ ਜਦੋਂ ਇਹ ਉਤਰੇਗਾ ਉਹਦੀ ਰੋਸ਼ਨੀ ਕਿੰਨੀ ਹੋਏਗੀ ਉਹ ਆਹ ਰੋਸ਼ਨੀ ਵੀ ਦੱਬ ਜਾਊਗੀ ਹਾਂਜੀ ਹਾਂਜੀ ਯਸਾਇਆ 30:26 ਦੇ ਵਿੱਚ ਲਿਖਦੇ ਹੈ ਚੰਦਰਮਾ ਦਾ ਚਾਨਣ ਸੂਰਜ ਦਾ ਚਾਨਣ ਵਰਗਾ ਹੋ ਜਾਵੇਗਾ ਹੈ ਹਾਂਜੀ ਚੰਦਰਮਾ ਦਾ ਚਾਨਣ ਸੂਰਜ ਵਰਗਾ ਚਾਨਣ ਹੋ ਜਾਵੇਗਾ ਹਾਂ ਅਤੇ ਸੂਰਜ ਦਾ ਚਾਨਣ 7 ਗੁਣਾ 7 ਦਿਨਾਂ ਦੇ ਚਾਨਣ ਦੇ ਬਰਾਬਰ ਹੋ ਜਾਏਗਾ ਹਾਂਜੀ ਮਤਲਬ ਜੇ ਚੰਦਰਮਾ ਦਾ ਚਾਨਣ ਸੂਰਜ ਦੇ ਬਰਾਬਰ ਹੋ ਗਿਆ ਤੇ ਫਿਰ ਰਾਤ ਨੂੰ ਵੀ ਉਹ ਦਿਨ ਹੀ ਬਣ ਜਾਣਾ ਹਾਂਜੀ ਲੇਕਿਨ ਨਏ ਯਰੂਸ਼ਲਮ ਵਿੱਚ ਇਹਨਾਂ ਚਾਨਣ ਜਿਹੜਾ ਹੈ ਉਹ ਪਿਤਾ ਪਰਮੇਸ਼ਵਰ ਪ੍ਰਭੂ ਯਸੂ ਪਵਿੱਤਰ ਆਤਮਾ ਦੇ ਤੇਜ ਵਿੱਚ ਕੱਖ ਨਹੀਂ ਹੋਣਾ ਸੋ ਇੱਥੇ ਸੂਰਜ ਚੰਨ ਸਤਾਰੇ ਉੱਥੇ ਲਿਖਿਆ ਨਹੀਂ ਹੋਣਗੇ ਹੋਣਗੇ ਨਜ਼ਰ ਹੀ ਨਹੀਂ ਆਉਣਗੇ ਇੰਨਾ ਤੇਜ ਹੋਏਗਾ ਸਿਰਫ ਇਹ ਰੋਸ਼ਨੀ ਜਿਹੜੀ ਹੈ ਇੰਨੀ ਤੇਜ਼ ਇਸ ਯਰੂਸ਼ਲਮ ਨਏ ਯਰੂਸ਼ਲਮ ਜਿਹੜਾ ਕਿ ਪੁਰਾਣਾ ਜਿਹੜਾ ਕਿ ਹੋਏਗਾ ਹਜ਼ਾਰ ਸਾਲ ਬਾਅਦ 'ਚ ਉਹਦੇ ਵਿੱਚ ਨਹੀਂ ਬਾਕੀ ਜਗ੍ਹਾ ਰਾਤ ਦਿਨ ਅਤੇ ਹਨੇਰਾ ਹੋਇਆ ਕਰੇਗਾ ਆਹ ਜਿਹੜੀ ਗੱਲ ਦੱਸਦਾ ਹੈਗਾ ਇਹ ਕਦੋਂ ਦੀ ਗੱਲ ਜੀ ਕਿਹੜੀ ਆਹ ਜਿਹੜੀ ਇਹ ਹਜ਼ਾਰ ਸਾਲਾਂ ਬਾਦਸ਼ਾਹੀ ਅਤੇ ਇਹ ਫਿਰ ਸਾਰੀ ਦੁਨੀਆਂ 'ਤੇ ਇਸ ਤਰ੍ਹਾਂ ਹੋਏਗਾ ਨਹੀਂ ਹਾਂਜੀ ਸਿਰਫ ਨਈ ਯਰੂਸ਼ਲਮ ਦੀ ਗੱਲ ਹੋ ਰਹੀ ਹਜ਼ਾਰ ਸਾਲਾਂ ਬਾਦਸ਼ਾਹੀ ਦੇ ਵਿੱਚ ਇਹ ਜਿਹੜਾ ਆਹ ਚੰਦ ਦਾ ਚਾਨਣ ਸੂਰਜ ਵਰਗਾ ਹੋ ਜਾਏਗਾ ਇਹ ਸਾਰੀ ਦੁਨੀਆਂ 'ਤੇ ਹੋਏਗਾ ਇਹ ਸਾਰੀ ਦੁਨੀਆਂ 'ਤੇ ਹੋਏਗਾ ਰਾਤ ਦਿਨ ਸੂਰਜ ਚੰਨ ਸਤਾਰੇ ਹੋਣਗੇ ਹਾਂ ਪਰ ਜੇ ਚੰਦ ਦਾ ਚਾਨਣ ਸੂਰਜ ਦੇ ਚਾਨਣ ਵਰਗਾ ਹੋ ਗਿਆ ਤੇ ਉਹ ਮਤਲਬ ਰਾਤ ਨੂੰ ਵੀ ਏਦਾਂ ਹੀ ਦਿਨ ਚੜ੍ਹਾ ਹੋਣਾ ਜਾਂ ਚੜ੍ਹਾ ਏਦਾਂ ਹੋਏਗਾ ਜੀ ਹਾਂਜੀ ਤੇ ਫਿਰ ਹਨੇਰਾ ਤਾਂ ਹੋਣਾ ਹੀ ਨਹੀਂ ਹਨੇਰਾ ਹੋਏਗਾ ਹੁਣ ਇਸੇ ਪੁਆਇੰਟ 'ਤੇ ਆ ਰਹੇ ਹਾਂ ਓਕੇ ਇੱਥੇ ਹਨੇਰਾ ਨਹੀਂ ਹੋਣਾ ਕਿੱਥੇ ਵਾਲਾ ਯਰੂਸ਼ਲਮ 'ਚ ਯਰੂਸ਼ਲਮ 'ਚ ਰਾਤ ਨਹੀਂ ਹੋਈ ਹਾਂਜੀ ਇੱਥੇ ਹੀ ਆਇਤ ਨੂੰ ਪੜ੍ਹੋ ਕੋਈ ਚੀਜ਼ ਬ੍ਰੈਕਟ 'ਚ ਲਿਖੀ ਹੈ ਸਰ ਆਪਣੇ ਜੀ ਤੁਸੀਂ ਕਹਿੰਦੇ ਤੁਸੀਂ 26 ਆਇਤ ਨਾ ਜੀ ਅਸੀਂ 26 ਅਸੀਂ ਇਹ ਜੇ 21:23 ਜ਼ਰਾ ਗੌਰ ਨਾਲ ਫਿਰ ਪੜ੍ਹਿਓ ਹਾਂ ਨਹੀਂ ਮੈਂ ਤਾਂ ਹਜੇ ਇਜ਼ਾਇਆ ਪੜ੍ਹ ਰਿਹਾ ਅੱਛਾ ਇਜ਼ਾਇਆ ਪੜ੍ਹੋ ਹਾਂਜੀ ਇਜ਼ਾਇਆ ਪੜ੍ਹੋ ਜੀ ਹਾਂਜੀ ਇਜ਼ਾਇਆ ਲਿਖਿਆ ਅਤੇ 30:26 ਚੰਦ ਦਾ ਚਾਨਣ ਸੂਰਜ ਦੇ ਚਾਨਣ ਵਰਗਾ ਹੋ ਜਾਵੇਗਾ ਅਤੇ ਸੂਰਜ ਦਾ ਚਾਨਣ 7 ਗੁਣਾ 7 ਦਿਨਾਂ ਦੇ ਚਾਨਣ ਦੇ ਬਰਾਬਰ ਹੋ ਜਾਵੇਗਾ ਜਿਸ ਦਿਨ ਯਹੋਵਾ ਆਪਣੀ ਪ੍ਰਜਾ ਦਾ ਫੱਟ ਬੰਨੇਗਾ ਅਤੇ ਆਪਣੇ ਲਾਈ ਹੋਈ ਸੱਟ ਦਾ ਘਾਉ ਚੰਗਾ ਕਰੇਗਾ ਹਾਂਜੀ ਅੱਛਾ 21:23 ਨਹੀਂ 21:23 ਦੁਬਾਰਾ ਪੜ੍ਹਨਾ ਜ਼ਰਾ ਦੇਖਣਾ ਉੱਥੇ ਗੌਰ ਨਾਲ ਲਿਖਿਆ ਕੀ ਹੈ ਫਿਰ ਇਹਨੂੰ ਵੀ ਖੋਲ੍ਹ ਦਿੰਦੇ ਹਾਂ ਥੋੜ੍ਹਾ ਜਿਹਾ ਕਿਉਂਕਿ ਇਹ ਇਹ ਬ੍ਰੈਕਟ 'ਚ ਲਿਖਿਆ ਹੋਣਾ ਹਾਂ ਮੈਂ ਆਪਾਂ ਇੰਗਲਿਸ਼ ਦੀ ਚੀਪ ਦੇਖ ਲਵਾਂਗੇ ਜੀ ਜੀ ਅਤੇ 21 ਪ੍ਰਕਾਸ਼ ਦੀ ਪੋਤੀ ਮੁਕਾਸ਼ਵਾ 21:23 ਵਰਸ ਅਸੀਂ ਕਰ ਰਹੇ ਹਾਂ ਨਾ ਹਾਂ ਉਸਦੇ ਵਿੱਚ ਲਿਖਿਆ ਹੈ ਇਹਦੇ ਵਿੱਚ ਤਾਂ ਨਹੀਂ ਲਿਖਿਆ ਜੀ ਇਹ ਪੰਜਾਬੀ ਦੀ ਗੱਲ ਅਤੇ ਉਸ ਨਗਰੀ ਨੂੰ ਸੂਰਜ ਦੀ ਕੁਝ ਲੋੜ ਨਾ ਚੰਦਰਮਾ ਦੀ ਕਿ ਉਸ ਉੱਤੇ ਚਾਨਣ ਕਿਉਂ ਜੋ ਸੂਰਜ
ਜੋ ਕਿਉਂ ਜੋ ਪਰਮੇਸ਼ਰ ਦੇ ਤੇਜ ਨੂੰ ਉਸਦੀ ਚਾਨਣ ਕੀਤਾ ਅਤੇ ਲੀਲਾ ਉਸਦੀ ਜੋਤ ਹੈ। ਮੈਂ ਅਗਲੀ ਆਏ ਪੂਰੀ ਇਹੀ ਹੈ ਹਮਸ ਇਹਨਾਂ ਹੀ ਹੈ ਜੀ। ਅੱਛਾ ਹਾਂ ਕਿੰਗ ਜੇਮਸ ਦੇਖਾਂ ਜੀ। ਹਾਂਜੀ ਦੇਖੋ ਆਪਾਂ ਜੀ ਕਿੰਗ ਜੇਮਸ ਦੇਖ ਲੈਂਦੇ ਹਾਂ। ਇਸੇ ਕਰਕੇ ਕੋਲ ਰੱਖੀ ਹੋ ਜੀ ਪਤਾ ਨਹੀਂ ਕਿਹੜੇ ਵੇਲੇ ਨਹੀਂ ਹਥਿਆਰ ਪੂਰੇ ਹੀ ਹੋਣੇ ਚਾਹੀਦੇ ਨੇ ਜੀ। ਹਾਂਜੀ ਕਿਸੇ ਦੇ ਹਥਿਆਰ ਕੰਮ ਆ ਜਾਂਦਾ ਇਹ ਤਾਂ ਹਥਿਆਰ ਹੀ ਐਸਾ ਇਹਨੂੰ ਤਾਂ ਬਾਈਬਲ ਨੂੰ ਤਾਂ ਕੋਲ ਨਹੀਂ ਰੱਖਣਾ ਜੀ। ਓਕੇ ਜੀ ਆਪਾਂ 21:23 ਦੇ ਵਿੱਚ ਇਸ ਤਰ੍ਹਾਂ ਲਿਖਿਆ ਹੈ ਐਂਡ ਦ ਸਿਟੀ ਹੈਡ ਨੋ ਨੀਡ ਆਫ ਸਨ ਨੀਦਰ ਆਫ ਮੂਨ ਟੂ ਸ਼ਾਈਨ ਇਨ ਇਟ ਐਂਡ ਦ ਗਲੋਰੀ ਆਫ ਗੋਡ ਡਿਡ ਲਾਈਟਨ ਐਂਡ ਦ ਲੈਮ ਇਜ਼ ਦ ਲਾਈਟ ਦੇਅਰ ਫੋਰ। ਠੀਕ ਹੈ 24 ਆਇਤ ਪੜ੍ਹ ਦਿਓ ਸਰ। ਹਾਂਜੀ 24 ਐਂਡ ਦ ਨੇਸ਼ਨਸ ਇਨ ਵਿਚ ਵਰ ਵਿਚ ਆਰ ਸੇਵਡ ਸ਼ੈਲ ਵਾਕ ਇਨ ਦੀ ਲਾਈਟ ਐਂਡ ਇਨ ਦ ਕਿੰਗਡਮ ਕਿੰਗਸ ਆਫ ਦ ਅਰਥ ਟੂ ਬ੍ਰਿੰਗ ਦੇਅਰ ਗਲੋਰੀ ਐਂਡ ਆਨਰ ਇਨ ਟੂ ਇਟ। ਹਾਂਜੀ ਅੱਛਾ ਜੀ ਹਾਂਜੀ ਅੱਛਾ ਐਨੀਵੇ ਅਸੀਂ ਅਤੇ ਆਪਾਂ ਇੱਕ ਹੈਗੀ ਜੀ ਈ ਐੱਸ ਵੀ ਸੋਰੀ 25 ਆਇਤ ਜ਼ਰਾ ਪੜ੍ਹਨਾ। ਹਾਂਜੀ 25 ਆਇਤ 25 ਆਇਤ ਹਾਂ 25 ਹਾਂ ਓਕੇ ਜੀ ਹਾਂਜੀ 21:25 ਹਾਂਜੀ ਕਿਉਂਕਿ ਅਸੀਂ ਥੋੜ੍ਹਾ ਜਿਹਾ ਹੋਰ ਅੱਗੇ ਨੂੰ ਡਿਸਕਸ ਕਰ ਰਹੇ ਹਾਂ। ਹਾਂਜੀ 21:25 ਇੰਗਲਿਸ਼ ਪੜ੍ਹਨ ਲੱਗਾ ਪਹਿਲਾਂ ਜੀ ਬਾਏ ਇਟਸ 21:25 ਰੈਵਲੂਸ਼ਨ ਦੀ ਬਾਏ ਇਟਸ ਲਾਈਟ ਵਿਲ ਦ ਨੇਸ਼ਨਸ ਵਾਕ ਐਂਡ ਦ ਕਿੰਗਸ ਆਫ ਦ ਅਰਥ ਵਿਲ ਬ੍ਰਿੰਗ ਦੇਅਰ ਗਲੋਰੀ ਇਨਟੂ ਇਟ। ਕਿੱਥੇ ਨਏ ਯਰੂਸ਼ਲਮ ਵਿੱਚ ਸੋਰੀ ਇਹ 24 ਹੈ 25 ਵਿੱਚ ਲਿਖਿਆ ਐਂਡ ਇਸ ਗੇਟ ਵਿਲ ਨੈਵਰ ਬੀ ਸ਼ਟ ਬਾਈ ਡੇ ਐਂਡ ਦੇਅਰ ਵਿਲ ਬੀ ਨੋ ਨਾਈਟ ਦੇਅਰ। ਇਹ ਬ੍ਰੈਕਟ ਵਿੱਚ ਨਹੀਂ ਇਕੱਠਾ ਹੀ ਹੈ ਕਿੰਗ ਜੇਮਸ ਨਹੀਂ ਹੈਗੀ ਈ ਹੈਗੀ ਨਹੀਂ ਉਹ ਕੱਢੋ ਨਾ ਫਿਰ ਕਿੰਗ ਜੇਮਸ ਦੂਜੀ ਵੀ ਓਕੇ ਜੀ। ਹਾਂਜੀ ਇਹ ਆਪਾਂ 21 ਦੀ ਕਰਨੀ ਸੀਗੀ 25 ਇਹਦੇ ਵਿੱਚ ਲਿਖਿਆ ਐਂਡ ਦ ਗੇਟ ਗੇਟਸ ਆਫ ਇਟ ਸ਼ੈਲ ਨੋਟ ਬੀ ਸ਼ਟ ਆਲ ਡੇ ਬਾਈ ਡੇ ਐਂਡ ਫੋਰ ਦੇਅਰ ਸ਼ੈਲ ਬੀ ਨੋ ਨਾਈਟ ਦੇਅਰ। ਠੀਕ ਹੈ ਹਾਂਜੀ ਅੱਛਾ ਚਲੋ ਹਾਂਜੀ ਹੁਣ ਇਹ ਵੇਖ ਕੇ 23 ਆਇਤ ਦੇ ਵਿੱਚ ਇਹ ਵੇਖ ਕੇ ਉੱਥੇ ਕੋਈ ਸੂਰਜ ਚੰਦ ਸਤਾਰੇ ਨਜ਼ਰ ਹੀ ਨਹੀਂ ਆਉਣਗੇ ਕਿਉਂਕਿ ਹੋਣਗੇ ਲੇਕਿਨ ਤੇਜ ਹੀ ਇੰਨਾ ਜ਼ਿਆਦਾ ਹੋਏਗਾ ਪਿਤਾ ਅਤੇ ਪ੍ਰਭੂ ਯਸੂ ਦਾ ਕਿ ਉਹ ਉਹਨਾਂ ਅੱਗੇ ਤਾਂ ਗੱਲ ਹੀ ਕੋਈ ਨਹੀਂ ਹੋਣੀ। ਠੀਕ ਹੈ ਹਜ਼ਾਰ ਸਾਲਾਂ ਬਾਦਸ਼ਾਹੀ ਤਾਂ ਡਬਲ ਕੰਮ ਹੋ ਜਾਏਗਾ ਲੇਕਿਨ ਜਿੱਥੇ ਨਇਆ ਯਰੂਸ਼ਲਮ ਹੋਏਗਾ ਉੱਥੇ ਇਹ ਵੀ ਕੋਈ ਕੰਮ ਨਹੀਂ ਕਰੇਗਾ ਬਾਕੀ ਜਗ੍ਹਾ ਕਰੇਗਾ ਹਜ਼ਾਰ ਸਾਲਾਂ ਬਾਦਸ਼ਾਹੀ। ਅੱਛਾ ਹੁਣ ਇਸ ਨਏ ਯਰੂਸ਼ਲਮ ਦੇ ਬਾਅਦ ਇਸ ਲਈ ਇਹ ਕਲੀਅਰ ਕਰ ਰਹੇ ਹਾਂ ਅਤੇ ਰਾਤ ਲਿਖਿਆ ਨਹੀਂ ਹੋਏਗੀ ਕਿਉਂਕਿ ਸੂਰਜ ਚੰਨ ਸਤਾਰੇ ਜਿਹੜੇ ਨੇ ਇਹ ਕਦੀ ਨਹੀਂ ਖਤਮ ਹੋ ਸਕਦੇ ਜੇ ਅਸੀਂ ਕਹੀਏ ਉੱਥੇ ਹੋਣੇ ਹੀ ਨਹੀਂ ਕਦੀ ਨਹੀਂ ਖਤਮ ਹੋ ਸਕਦੇ ਇਹਦੇ ਹਵਾਲੇ ਹੁਣ ਦਿਨ ਚੜ੍ਹਾਇਆ ਜੀ ਇੱਥੇ ਹਾਂ ਹੁਣ ਚੰਦ ਸੋਰੀ ਸਤਾਰੇ ਨਹੀਂ ਦੱਸਦੇ ਹੈਗੇ ਹੈਗੇ ਤਾਂ ਹੈ ਉੱਥੇ ਦੱਸਦੇ ਨਹੀਂ ਹੈਗੇ ਉਹ ਰਾਤ ਨੂੰ ਦੱਸਦੇ ਦੱਸਦੇ ਹਾਂ ਸਤਾਰੇ ਨਹੀਂ ਇਹ ਇਸ ਲਈ ਇਹ ਨਹੀਂ ਕਹਿ ਸਕਦੇ ਜੀ ਬਿਲਕੁਲ ਹੀ ਨਹੀਂ ਹੋਣਗੇ। ਰੈਫਰੈਂਸ ਨੋਟ ਕਰੋ ਕਿਉਂਕਿ ਇਹ ਸਦਾ ਤੱਕ ਨੇ ਇਹ ਸਾਰੀਆਂ ਚੀਜ਼ਾਂ ਪਦਾਇਸ਼ ਦ ਬੁੱਕ ਆਫ ਜੈਨਸਿਸ ਉਤਪੋਤ 1:14-18 ਅਤੇ ਫਿਰ 8:2 ਇਹਦੀ 8:22 ਸੋਰੀ ਠੀਕ ਹੈ ਫਿਰ ਸਾਮਸ ਭਜਨ ਜ਼ਬੂਰ 89 ਦੀ ਦੂਸਰੀ ਤੀਸਰੀ ਅਤੇ 29 ਆਇਤ ਅਤੇ ਫਿਰ 35-37 ਆਇਤ ਦੇ ਵਿੱਚ ਇਹ ਹਮੇਸ਼ਾ ਲਈ ਨੇ ਇਹ ਨਹੀਂ ਅਸੀਂ ਕਹਾਂਗੇ ਨਹੀਂ ਹੋਣ ਲੱਗੇ ਇਸ ਲਈ ਇਹਦੇ 'ਤੇ ਜ਼ੋਰ ਦੇ ਰਹੇ ਹਾਂ ਠੀਕ ਹੈ। ਯਰਮਾਇਆ ਯਰਮੀਆ 31:35-36 ਯਰਮਾਇਆ ਚੈਪਟਰ 31:35-36 ਸੋ ਇਸ ਲਈ ਇਹ ਸੂਰਜ ਚੰਨ ਸਤਾਰੇ ਇਹਦਾ ਮਤਲਬ ਇਹ ਨਹੀਂ ਕਿ ਹੋਣਗੇ ਨਹੀਂ ਹੋਣਗੇ ਅੰਤ ਤੱਕ ਹੋਣਗੇ ਔਰ ਇਹ ਧਿਆਨ ਕਰਨਾ ਹੈ ਕਿ ਇੱਥੇ ਤੇ ਕੋਈ ਰਾਤ ਨਹੀਂ ਹੋਏਗੀ ਨਏ ਯਰੂਸ਼ਲਮ ਦਾ ਜਿਹੜਾ ਰੇਂਜ ਹੈ ਆਪਾਂ ਡਿਸਕਸ ਬੜੇ ਕਰ ਚੁੱਕੇ ਬਾਕੀ ਜਗ੍ਹਾ 'ਤੇ ਸੂਰਜ ਚੰਨ ਸਤਾਰੇ ਰਾਤ ਦਿਨ ਹੋਣਗੇ ਇਹ ਵਰਸਿਸ ਨੂੰ ਅਗਰ ਗੌਰ ਨਾਲ ਪੜ੍ਹ ਲਈਏ। ਹੁਣ ਅਗਲੀ ਆਇਤ ਦੇ ਲਈ ਫਿਰ ਅੱਗੇ ਕਰ ਲਓ ਇਹਦੇ ਵਿੱਚ ਹੋਰ ਕੋਈ ਗੱਲ ਤੁਸੀਂ ਕਲੀਅਰ ਕਰ ਦਿਓ ਸੁਣਨ ਵਾਲਿਆਂ ਨੂੰ। ਹਾਂਜੀ 21:23 ਹਾਂਜੀ ਨਹੀਂ ਠੀਕ ਹੈ ਉੱਥੇ ਪਰਮੇਸ਼ੁਰ ਦਾ ਜਲਾਲ ਹੀ ਇੰਨਾ ਹੈਗਾ
ਤੇ ਉੱਥੇ ਰਾਤ ਨਹੀਂ ਪੈਣੀ ਹੈਗੀ। ਹਾਂ ਬਾਕੀ ਜਗ੍ਹਾ ਉਹ ਨਵੇਂ ਜਰੂਸਲਮ ਵਿੱਚ ਨਾ। ਹਾਂ ਹਾਂ ਔਰ ਜਿਹੜਾ ਉਹ ਇੰਡੀਆ ਦੇ ਸਾਈਜ਼, ਲੇਕਿਨ ਬਾਕੀ ਏਰੀਆ ਦੇ ਵਿੱਚ ਇੰਡੀਆ ਦਾ ਸਾਈਜ਼ ਪਲੱਸ ਜਿਹੜਾ ਯਰੂਸ਼ਲਮ ਯਸੂ ਦੇ ਲਈ ਤਿਆਰ ਹੋਏਗਾ ਅਤੇ ਹੈਕਲ ਵਗੈਰਾ, ਹਾਂ ਓਕੇ, ਉੱਥੇ ਨਹੀਂ ਹੋਣੀ। ਬਾਕੀ ਜਗ੍ਹਾ 'ਤੇ ਬਈ ਰਾਤ ਦਿਨ ਹੋਣਾ, ਸੂਰਜ ਚੰਨ ਸਿਤਾਰੇ ਆਪਣਾ ਕੰਮ ਕਰਨਗੇ, ਕੰਮ ਕਰਨਗੇ, ਬਿਲਕੁਲ ਠੀਕ ਹੈ। ਇਸ ਲਈ ਇਹ ਜ਼ਿਹਨ ਸਾਡੇ ਹੋਣੇ ਚਾਹੀਦੇ ਨੇ, ਕਿਉਂਕਿ ਸੂਰਜ ਚੰਨ ਸਿਤਾਰੇ ਜਦੋਂ ਰੱਬ ਨੇ ਉਤਪੁੱਤ ਜਾਂ ਬੁੱਕ ਆਫ ਜੈਨਸਿਸ ਵਿੱਚ ਬਣਾਏ ਸਨ, ਉਹ ਸਦਾ ਲਈ ਬਣਾਏ ਨੇ, ਸਦਾ ਲਈ ਬਣਾਏ ਨੇ। ਅਸਾਂ ਇਹ ਵੀ ਵੇਖਿਆ ਜੀ, ਅਸੀਂ ਸੋਚਦੇ ਸਾਂ ਕਿ ਅਸਮਾਨ ਅਤੇ ਜ਼ਮੀਨ ਗਾਇਬ ਹੋ ਜਾਣਗੇ, ਨਹੀਂ, ਇਹ ਰਿਨਿਊ ਹੋ ਜਾਣਗੇ। ਉਹਦੇ ਲਈ ਬੜੀ ਡਿਟੇਲ, ਸੋ ਜੋ ਕੁਛ ਰੱਬ ਨੇ ਬਣਾਇਆ ਅੰਤ ਤੱਕ ਬਣਾਇਆ। ਸੋ ਇਹ ਸੂਰਜ ਚੰਨ ਸਿਤਾਰੇ ਇਹ ਵਰਸਿਸ ਪੜ੍ਹੋਗੇ ਨਾ, ਇਹ ਜਿਹੜੇ ਹਵਾਲੇ ਨੇ ਇਹਦੇ ਵਿੱਚ ਦੱਸਣਗੇ ਕਿ ਅੰਤ ਤੱਕ ਹੋਣਗੇ, ਯਾਨੀ ਇਹ ਨਹੀਂ ਜੀ ਮੁੱਕਣ ਵਾਲੇ। ਖੁਦਾ ਨੇ ਜਿਹੜੀ ਚੀਜ਼ ਬਣਾਈ ਹੈ ਨਾ, ਉਹ ਬੜੀ ਸੋਚ ਸਮਝ ਕੇ ਬਣਾਈ ਹੈ। ਇਹ ਅੱਗੇ ਦੇਖਾਂਗੇ ਕਿ ਉਹ ਹੀ ਪਲੈਨ ਜਿਹੜਾ ਆਦਮ ਦਾ ਸੀ ਉਹ ਕਿੰਜ ਅਖੀਰ ਤੱਕ ਕਾਇਮ ਕਰੇਗਾ। ਲੋਕ ਵਧਣਗੇ, ਸ਼ਾਦੀਆਂ ਸ਼ੂਦੀਆਂ ਹੋਣਗੀਆਂ, ਇੰਝ ਹੀ ਸਮਝਣਾ ਕੋਈ ਚੇਂਜ ਨਜ਼ਰ ਨਹੀਂ ਆਊਗੀ, ਸਿਰਫ ਬਾਦਸ਼ਾਹ ਬਾਕੀ ਦੁਨੀਆ ਦੇ ਏਰੀਏ ਦੇ ਲੋਕ ਇੱਥੇ ਆਇਆ ਜਾਇਆ ਕਰਨਗੇ, ਲੇਕਿਨ ਉਸ ਵੇਲੇ ਸਾਰੇ ਧਰਮ ਹੀ ਹੋਣਗੇ। ਹੋਰ ਕੋਈ ਧਰਮ ਨਹੀਂ, ਸਿਰਫ ਸਾਰੇ। ਇਸ ਲਈ ਕਿ ਹਜ਼ਾਰ ਸਾਲਾ ਬਾਦਸ਼ਾਹੀ ਦੇ ਵਿੱਚ ਤੇ ਧਰਮੀ ਵਿਸ਼ਵਾਸੀ ਤੇ ਅਵਿਸ਼ਵਾਸੀ ਹੋਣਗੇ, ਜਿਹੜੇ ਉਦੋਂ ਵੀ ਯਸੂ ਨੂੰ ਵੀ ਮਿਲਿਆ ਕਰਨਗੇ ਲੇਕਿਨ ਵਿਸ਼ਵਾਸ ਨਹੀਂ ਲਿਆਣਗੇ। ਔਰ ਜਦੋਂ ਹਜ਼ਾਰ ਸਾਲ ਤੋਂ ਬਾਅਦ ਸ਼ੈਤਾਨ ਖੋਲਿਆ ਜਾਏਗਾ, ਉਹਨਾਂ ਲੋਕਾਂ ਨੂੰ ਜਿਹੜੇ ਅਵਿਸ਼ਵਾਸੀ ਹੋਣਗੇ ਲੈ ਕੇ ਤੇ ਗੋਗ ਮਗੋਗ ਜੂਜ ਮਜੂਜ ਦੀ ਜੰਗ 'ਚ ਲਿਆ ਕੇ ਉਹਨਾਂ ਨੂੰ ਮਰਵਾ ਦੇਗਾ, ਪਿੱਛੇ ਹੋਏਗਾ ਹੀ ਨਹੀਂ। ਇਹ ਅੱਗੇ ਦੇਖਾਂਗੇ ਅਸੀਂ, ਬੜੇ ਵੈਰੀ ਇੰਟਰਸਟਿੰਗ। ਸੋ ਜੋ ਚੀਜ਼ਾਂ ਬਣੀਆਂ ਨੇ ਹੁਣ ਨਜ਼ਰ ਆ ਅੰਤ ਤੱਕ ਆਉਣੀ, ਠੀਕ ਹੈ। ਥੈਂਕ ਯੂ ਪਰਮੇਸ਼ਰ ਪਿਤਾ, ਆਪਦਾ ਸ਼ੁਕਰ ਕਰਦੇ ਹਾਂ ਆਪਦੇ ਬਚਨ ਦੇ ਲਈ ਜੋ ਸਾਡੇ ਸਾਹਮਣੇ ਨਵੇਂ ਨਵੇਂ ਭੇਦ ਖੋਲਦੇ ਹੋ ਪਰਮੇਸ਼ਰ ਪਿਤਾ, ਔਰ ਇਹ ਸਾਰਾ ਬਚਨ ਪਰਮੇਸ਼ਰ ਪਿਤਾ ਅਸੀਂ ਆਪਣੇ ਸਾਡੇ ਅੰਦਰ ਵੱਸ ਜਾਏ ਪਰਮੇਸ਼ਰ ਪਿਤਾ, ਔਰ ਆਪਦਾ ਪ੍ਰਚਾਰ, ਆਪਦੇ ਨਾਮ ਦਾ ਪ੍ਰਚਾਰ, ਸੱਚ ਦਾ ਪ੍ਰਚਾਰ ਪਰਮੇਸ਼ਰ ਪਿਤਾ, ਆਪਦੇ ਬੀਜ ਆਪਦੇ ਕੰਮਾਂ ਦੇ ਲਈ ਸਾਨੂੰ ਇਸਤੇਮਾਲ ਹੋਵੇ ਪਰਮੇਸ਼ਰ ਪਿਤਾ। ਕਿਰਪਾ ਕਰੋ, ਰਹਿਮ ਕਰੋ, ਦਇਆ ਕਰੋ ਪਰਮੇਸ਼ਰ ਪਿਤਾ, ਸਾਨੂੰ ਇਹੋ ਜਿਹਾ ਬਣਾਓ ਜਿਸ ਤਰ੍ਹਾਂ ਦਾ ਆਪ ਚਾਹੁੰਦੇ ਹੋ ਪਰਮੇਸ਼ਰ ਪਿਤਾ, ਆਪ ਜੀ ਦੀ ਮਰਜ਼ੀ ਸਾਡੀਆਂ ਜ਼ਿੰਦਗੀਆਂ ਦੇ ਵਿੱਚ ਪੂਰੀ ਹੋਵੇ ਪਰਮੇਸ਼ਰ ਪਿਤਾ, ਹਰ ਇੱਕ ਸੁਣਨ ਵਾਲਾ ਬਰਕਤ ਪਾਵੇ ਔਰ ਆਪਦੇ ਰਾਜ ਦੇ ਲਈ ਤਿਆਰ ਹੋਵੇ ਪਰਮੇਸ਼ਰ ਪਿਤਾ, ਔਰ ਸਾਡੀਆਂ ਕਮੀਆਂ ਪੇਸ਼ੀਆਂ ਨੂੰ, ਮੁਸ਼ਕਲਾਂ ਨੂੰ ਪਰਮੇਸ਼ਰ ਪਿਤਾ, ਸਾਡੀਆਂ ਕਮਜ਼ੋਰੀਆਂ ਨੂੰ ਪਰਮੇਸ਼ਰ ਪਿਤਾ ਆਪ ਸਹਾਰਾ ਦਿਓ, ਸਾਨੂੰ ਗਾਈਡ ਕਰੋ, ਲੀਡ ਕਰੋ, ਮਾਫ਼ ਕਰੋ ਪਰਮੇਸ਼ਰ ਪਿਤਾ, ਔਰ ਪਰਮੇਸ਼ਰ ਤਾਂ ਆਪ ਸਾਡੀ ਤਾਕਤ ਬਣੋ ਪਰਮੇਸ਼ਰ ਪਿਤਾ, ਔਰ ਹਰ ਜ਼ਰੂਰਤਾਂ ਨੂੰ ਆਪ ਪੂਰਾ ਕਰਦੇ ਹੋ, ਆਪ ਦਾ ਸ਼ੁਕਰ ਕਰਦੇ ਹਾਂ ਪਰਮੇਸ਼ਰ ਪਿਤਾ, ਔਰ ਜੋ ਵੀ ਉਸਨੂੰ ਸੁਣੇ ਉਹ ਬਰਕਤ ਪਾਵੇ ਪਰਮੇਸ਼ਰ ਪਿਤਾ, ਔਰ ਆਪਦੇ ਨਾਮ ਨੂੰ ਅਸੀਂ ਜਲਾਲ ਦੇਈਏ, ਆਪ ਦੀ ਵਰਸ਼ਿਪ ਆਪ ਦੀ ਮਹਿਮਾ ਕਰੀਏ ਪਰਮੇਸ਼ਰ ਪਿਤਾ, ਆਪ ਮਹਾਨ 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 ਪਰਮੇਸ਼ਰ ਹੋ ਪਰਮੇਸ਼ਰ ਪਿਤਾ, ਆਪ ਦੀ ਜਿੰਨੀ ਵੀ ਵਡਿਆਈ ਕੀਤੀ ਜਾਵੇ ਥੋੜ੍ਹੀ ਹੈ ਪਰਮੇਸ਼ਰ ਪਿਤਾ, ਔਰ ਸਭ ਦੇ ਲਈ ਬਰਕਤ ਮੰਗਦੇ ਹਾਂ ਪਰਮੇਸ਼ਰ ਪਿਤਾ, ਔਰ ਇਹ ਸਭ ਕੁਛ ਮੰਗਦੇ ਹਾਂ ਆਪ ਦੇ ਇਕਲੌਤੇ ਪੁੱਤ ਸਾਡੇ ਮੁਕਤੀਦਾਤਾ ਯਿਸੂ ਮਸੀਹ ਦੇ ਨਾਮ ਵਿੱਚ, ਆਮੇਨ।